ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਇਨਫੋਕਸ ਦੇ ਵਿੱਚ। ਟੋਰਾਂਟੋ ਤੋਂ ਮੈਂ ਹਾਂ ਜਸਲੀਨ ਕੌਰ। ਕੈਨੇਡਾ ਦੀ ਕੋਰੋਨਰੀ ਐਡਵਾਂਸ ਟ੍ਰੀਟਮੈਂਟ ਫਾਊਂਡੇਸ਼ਨ ਵੱਲੋਂ ਇੱਕ ਨਵਾਂ ਪ੍ਰੋਗਰਾਮ ਲਾਂਚ ਕੀਤਾ ਗਿਆ ਹੈ, ਜਿਸ ਅਧੀਨ ਕੈਨੇਡਾ ਭਰ ਦੇ ਵਿੱਚ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਤੇ ਅਧਿਆਪਕਾਂ ਨੂੰ ਓਵਰਡੋਜ਼ ਸੰਬੰਧੀ ਟ੍ਰੇਨਿੰਗ ਦਿੱਤੀ ਜਾਏਗੀ। ਇਸੇ ਤੇ ਆਧਾਰਿਤ ਰਹੇਗੀ ਸਾਡੀ ਅੱਜ ਦੀ ਇਹ ਖਾਸ ਪੇਸ਼ਕਸ਼। ਓਵਰਡੋਜ਼ ਕ੍ਰਾਈਸਿਸ ਕੈਨੇਡਾ ਭਰ ਦੇ ਵਿੱਚ ਇੱਕ ਵੱਡਾ ਚਿੰਤਾ ਦਾ ਵਿਸ਼ਾ ਬਣਦੇ ਜਾ ਰਹੇ ਹਨ। ਬ੍ਰਿਟਿਸ਼ ਕੋਲੰਬੀਆ ਵੱਲੋਂ ਪਿਛਲੇ ਕਈ ਸਾਲਾਂ ਤੋਂ ਓਵਰਡੋਜ਼ ਕ੍ਰਾਈਸਿਸ ਦੇ ਚੱਲਦਿਆਂ ਸੂਬੇ ਭਰ ਦੇ ਵਿੱਚ ਹੈਲਥ ਕੇਅਰ ਐਮਰਜੈਂਸੀ ਡਿਕਲੇਅਰ ਕੀਤੀ ਹੋਈ ਹੈ ਤੇ ਟੋਰਾਂਟੋ ਦੇ ਵਿੱਚ ਵੀ ਲਗਾਤਾਰ ਓਵਰਡੋਜ਼ ਕ੍ਰਾਈਸਿਸ ਦੇ ਮਾਮਲੇ ਵਧਦੇ ਜਾ ਰਹੇ ਹਨ। ਇਸ ਦੇ ਚੱਲਦਿਆਂ ਕੈਨੇਡਾ ਦੀ ਐਡਵਾਂਸ ਕੋਰੋਨਰੀ ਟ੍ਰੀਟਮੈਂਟ ਫਾਊਂਡੇਸ਼ਨ ਵੱਲੋਂ ਕੈਨੇਡਾ ਭਰ ਦੇ ਸਕੂਲਾਂ ਦੇ ਵਿੱਚ ਅਧਿਆਪਕਾਂ ਅਤੇ ਬੱਚਿਆਂ ਨੂੰ ਓਵਰਡੋਜ਼ ਸੰਬੰਧੀ ਟ੍ਰੇਨਿੰਗ ਦਿੱਤੀ ਜਾਏਗੀ, ਜਿਸ ਵਿੱਚ ਇਹ ਦੱਸਿਆ ਜਾਏਗਾ ਕਿ ਜੇਕਰ ਕੋਈ ਵਿਅਕਤੀ ਓਵਰਡੋਜ਼ ਕ੍ਰਾਈਸਿਸ ਦੇ ਨਾਲ ਨਜਿੱਠ ਰਿਹਾ ਹੈ ਤੇ ਉਸ ਦੀ ਮਦਦ ਕਿਵੇਂ ਕਰਨੀ ਹੈ। पेश है एक खास रिपोर्ट। कैनेडा दी एडवांस्ड कोरोनरी ट्रीटमेंट फाउंडेशन वालों देश भर के स्कूलों के विच नैलेक्सॉन सिखलाई प्रोग्राम पेश किया गया है, जिस अधीन ਲੱਖਾਂ ਦੀ ਤਾਦਾਦ ਦੇ ਵਿੱਚ ਅਧਿਆਪਕਾਂ ਅਤੇ ਹਾਈ ਸਕੂਲ ਦੇ ਵਿਦਿਆਰਥੀਆਂ ਨੂੰ ਸਿਖਲਾਈ ਦਿੱਤੀ ਜਾਏਗੀ, ਜਿਸ ਰਾਹੀਂ ਓਵਰਡੋਜ਼ ਦੇ ਨਾਲ ਨਜਿੱਠ ਰਹੇ ਵਿਅਕਤੀ ਦੀ ਮਦਦ ਕੀਤੀ ਜਾ ਸਕੇਗੀ। ਜ਼ਿਕਰਯੋਗ ਹੈ ਕਿ ਕੋਰੋਨਰੀ ਟ੍ਰੀਟਮੈਂਟ ਫਾਊਂਡੇਸ਼ਨ ਇੱਕ ਅਜਿਹੀ ਸੰਸਥਾ ਹੈ ਜੋ CPR ਅਤੇ ਡੀਫਾਈਬ੍ਰਿਲੇਟਰ ਸਿਖਲਾਈ ਪ੍ਰੋਗਰਾਮ ਬਣਾਉਣ ਲਈ ਕੈਨੇਡਾ ਭਰ ਦੇ ਸਕੂਲਾਂ ਦੇ ਨਾਲ ਕੰਮ ਕਰਦੀ ਹੈ। ਇਸ ਸਿਖਲਾਈ ਪ੍ਰੋਗਰਾਮ ਅਧੀਨ ਹਜ਼ਾਰਾਂ ਹਾਈ ਸਕੂਲ ਦੇ ਵਿਦਿਆਰਥੀਆਂ ਨੂੰ ਓਪੀਓਇਡਸ ਦੀ ਓਵਰਡੋਜ਼ ਲੈਣ ਵਾਲੇ ਵਿਅਕਤੀ ਨੂੰ ਕਿਵੇਂ ਰਿਸਪੌਂਡ ਕਰਨਾ ਹੈ, ਇਸ ਬਾਰੇ ਸਿਖਲਾਈ ਦਿੱਤੀ ਜਾਏਗੀ। ਇਹ ਵੀ ਦੱਸਿਆ ਜਾਏਗਾ ਕਿ ਨੈਲੈਕਸੋਨ ਦਾ ਪ੍ਰਬੰਧ ਕਿਵੇਂ ਕਰਨਾ ਹੈ। ਦੱਸ ਦਈਏ ਕਿ ਨੈਲੈਕਸੋਨ ਇੱਕ ਅਜਿਹੀ ਦਵਾਈ ਹੈ ਜੋ ਓਪੀਓਇਡ ਦੀ ਓਵਰਡੋਜ਼ ਦੇ ਪ੍ਰਭਾਵਾਂ ਨੂੰ ਅਸਥਾਈ ਤੌਰ ਉੱਤੇ ਉਲਟਾ ਸਕਦੀ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਨੈਲੈਕਸੋਨ ਘੱਟ ਤੋਂ ਘੱਟ ਸਿੱਖਿਅਤ ਲੋਕਾਂ ਦੁਆਰਾ ਆਸਾਨੀ ਦੇ ਨਾਲ ਸੁਰੱਖਿਅਤ ਢੰਗ ਨਾਲ ਦਿੱਤੀ ਜਾ ਸਕਦੀ ਹੈ। ਪਿਛਲੇ ਸਾਲ ਜਨਵਰੀ ਤੇ ਸਤੰਬਰ ਦੇ ਵਿਚਕਾਰ ਓਪੀਓਇਡਸ ਦੀ ਵਰਤੋਂ ਕਰਨ ਵਾਲੇ ਘੱਟੋ-ਘੱਟ 5,368 ਕੈਨੇਡੀਅਨਸ ਦੀ ਮੌਤ ਹੋ ਗਈ ਸੀ। ਸਿਹਤ ਅਧਿਕਾਰੀਆਂ ਦਾ ਕਹਿਣਾ ਹੈ ਕਿ ਲੋਕਾਂ ਨੇ ਮਹਾਮਾਰੀ ਦੇ ਵਿੱਚ ਇਕੱਲਾਪਨ, ਤਣਾਅ ਅਤੇ ਸੰਘਰਸ਼ਾਂ ਦਾ ਸਾਹਮਣਾ ਕੀਤਾ ਹੈ, ਜਿਸ ਕਰਕੇ ਮਹਾਮਾਰੀ ਤੋਂ ਬਾਅਦ ਮੌਤਾਂ ਦੀ ਗਿਣਤੀ ਦੇ ਵਿੱਚ ਹੋਰ ਵਾਧਾ ਦਰਜ ਕੀਤਾ ਗਿਆ ਹੈ। ਐਡਵਾਂਸ ਕੋਰੋਨਰੀ ਟ੍ਰੀਟਮੈਂਟ ਫਾਊਂਡੇਸ਼ਨ ਅਨੁਸਾਰ 18 ਤੋਂ 24 ਸਾਲਾਂ ਦੇ ਨੌਜਵਾਨਾਂ ਦੀ ਗਿਣਤੀ ਸਭ ਤੋਂ ਤੇਜ਼ੀ ਦੇ ਨਾਲ ਵਧ ਰਹੀ ਹੈ, ਜਿਨ੍ਹਾਂ ਨੂੰ ਸ਼ੱਕੀ ਓਪੀਓਇਡ ਓਵਰਡੋਜ਼ ਦੇ ਕਾਰਨ ਹਸਪਤਾਲ ਦੀ ਦੇਖਭਾਲ ਦੀ ਲੋੜ ਹੁੰਦੀ ਹੈ। ਸੰਸਥਾ ਦਾ ਕਹਿਣਾ ਹੈ ਕਿ ਕੈਨੇਡਾ ਭਰ ਦੇ ਸਕੂਲ ਬੋਰਡਾਂ ਨੂੰ ਇਹ ਕੋਰਸ ਮੁਫਤ ਵਿੱਚ ਪੇਸ਼ ਕੀਤਾ ਜਾਏਗਾ, ਜਿਸ ਅਧੀਨ ਅਧਿਆਪਕਾਂ ਨੂੰ ਸਿਖਲਾਈ ਦਿੱਤੀ ਜਾਏਗੀ ਅਤੇ ਅਧਿਆਪਕ ਆਨਲਾਈਨ ਜਾਂ ਇਨ ਪਰਸਨ ਕਲਾਸਿਸ ਰਾਹੀਂ ਵਿਦਿਆਰਥੀਆਂ ਨੂੰ ਇਹ ਸਿਖਲਾਈ ਦੇ ਸਕਦੇ ਹਨ। ਇਸ ਪ੍ਰੋਗਰਾਮ ਨੂੰ ਹੈਲਥ ਕੈਨੇਡਾ ਦੇ ਸਬਸਟੈਂਸ ਯੂਜ਼ ਐਂਡ ਐਡਿਕਸ਼ਨ ਪ੍ਰੋਗਰਾਮ ਦੁਆਰਾ ਪਾਰਸ਼ਲੀ ਫੰਡ ਕੀਤਾ ਜਾ ਰਿਹਾ ਹੈ। ਐਡਵਾਂਸਡ ਕੋਰੋਨਰੀ ਟ੍ਰੀਟਮੈਂਟ ਫਾਊਂਡੇਸ਼ਨ ਨੇ ਪੂਰੇ ਕੈਨੇਡਾ ਵਿੱਚ 1800 ਤੋਂ ਵੱਧ ਹਾਈ ਸਕੂਲਾਂ ਦੇ ਵਿੱਚ ਆਪਣੇ CPR ਅਤੇ ਡੀਫਾਈਬ੍ਰਿਲੇਟਰ ਸਿਖਲਾਈ ਪ੍ਰੋਗਰਾਮ ਮੁਹੱਈਆ ਕਰਵਾਏ ਹਨ ਅਤੇ ਸੰਸਥਾ ਦਾ ਕਹਿਣਾ ਹੈ ਕਿ ਓਪੀਓਇਡ ਓਵਰਡੋਜ਼ ਪ੍ਰੋਗਰਾਮ ਇੱਕ ਇਨਹੈਂਸਮੈਂਟ ਹੋਵੇਗਾ। ਇਸ ਸੰਬੰਧੀ ਵਿਸਥਾਰ ਦੇ ਵਿੱਚ ਗੱਲਬਾਤ ਲਈ ਸਾਡੇ ਨਾਲ ਲਾਈਨ ਤੇ ਹਾਜ਼ਰ ਹਨ ਪੀਲ ਡਿਸਟ੍ਰਿਕਟ ਸਕੂਲ ਬੋਰਡ ਦੇ ਸਾਬਕਾ ਟਰਸਟੀ ਹਰਕਿਰਤ ਸਿੰਘ। ਸਤਿ ਸ਼੍ਰੀ ਅਕਾਲ ਹਰਕਿਰਤ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ PTC ਪੰਜਾਬੀ ਤੇ। ਥੈਂਕ ਯੂ ਤੁਹਾਨੂੰ ਤੇ ਸਾਰੇ ਦੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਰਕਿਰਤ ਜੀ, ਜਿਸ ਤਰ੍ਹਾਂ ਅਸੀਂ ਦੇਖਿਆ ਕਿ ਕੈਨੇਡਾ ਦੀ ਜਿਹੜੀ ਐਡਵਾਂਸ ਕੋਰੋਨਰੀ ਟ੍ਰੀਟਮੈਂਟ ਫਾਊਂਡੇਸ਼ਨ ਹੈ, ਉਹਨਾਂ ਵੱਲੋਂ ਇੱਕ ਨਵਾਂ ਪ੍ਰੋਗਰਾਮ ਤਿਆਰ ਕੀਤਾ ਗਿਆ ਹੈ, ਜਿਸ ਅਧੀਨ ਕੈਨੇਡਾ ਭਰ ਦੇ ਵਿੱਚ ਸਕੂਲਾਂ ਦੇ ਵਿੱਚ ਜਿੰਨੇ ਵੀ ਵਿਦਿਆਰਥੀ ਨੇ ਔਰ ਅਧਿਆਪਕਾਂ ਨੇ, ਉਹਨਾਂ ਨੂੰ ਓਵਰਡੋਜ਼ ਕ੍ਰਾਈਸਿਸ ਸੰਬੰਧੀ ਟ੍ਰੇਨਿੰਗ ਦਿੱਤੀ ਜਾਏਗੀ ਔਰ ਦੱਸਿਆ ਜਾਏਗਾ ਕਿ ਜੇਕਰ ਕੋਈ ਵਿਅਕਤੀ ਓਵਰਡੋਜ਼ ਕ੍ਰਾਈਸਿਸ ਦੇ ਨਾਲ ਡੀਲ ਕਰ ਰਿਹਾ ਤੇ ਉਸਦੀ ਕਿਸ ਤਰ੍ਹਾਂ ਮਦਦ ਕਰਨੀ ਹੈ। ਸੋ ਤੁਸੀਂ ਵੀ ਐਜ਼ ਅ ਫਾਰਮਰ ਟਰਸਟੀ ਤੁਸੀਂ ਕੰਮ ਕੀਤਾ ਹੈ ਪੀਲ ਡਿਸਟ੍ਰਿਕਟ ਸਕੂਲ ਬੋਰਡ ਦੇ ਵਿੱਚ। ਸੋ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਕੀ ਲੱਗਦਾ ਹੈ ਕਿ ਕਿਸ ਤਰ੍ਹਾਂ ਇਹ ਜਿਹੜੀ ਟ੍ਰੇਨਿੰਗ ਹੈਗੀ ਹੈ ਉਹ ਬੱਚਿਆਂ ਨੂੰ ਓਵਰਡੋਜ਼ ਕ੍ਰਾਈਸਿਸ ਸੰਬੰਧੀ ਮਦਦ ਕਰੇਗੀ। ਸੋ ਜਿੱਥੇ ਕਈ ਏਰੀਆਜ਼ ਆ, ਖਾਸ ਕਰਕੇ ਕੈਨੇਡਾ ਦੇ ਵਿੱਚ ਜੇ ਆਪਾਂ ਵੈਂਕੂਵਰ ਦੇਖਦੇ ਆ ਜਾਂ ਟੋਰਾਂਟੋ ਦੇ ਡਾਊਨਟਾਊਨ ਏਰੀਆਜ਼ ਆ, ਉੱਥੇ ਜਿਹੜੇ ਓਪੀਐਡ ਕ੍ਰਾਈਸਿਸ ਆ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਆ। ਮਾਪੇ ਜਿਹੜੇ ਆ ਉਹਨਾਂ ਦੀ ਐਡਿਕਸ਼ਨ ਕਾਫੀ ਤੇਜ਼ੀ ਦੇ ਨਾਲ ਚੱਲ ਰਹੀ ਆ ਤੇ ਹੁਣ ਫਿਰ ਨਿਆਣਿਆਂ ਦੇ ਵੀ ਹੌਲੀ ਹੌਲੀ ਅਸਰ ਪੈ ਰਿਹਾ। ਸੋ ਇਸ ਕਰਕੇ ਕਈ ਏਰੀਆਜ਼ ਦੀ ਖਾਸ ਕਰਕੇ ਜਿਹੜੀ ਇਹ ਸੋਲੂਸ਼ਨ ਆ ਕਿ ਜਦੋਂ ਓਪੀਐਡ ਓਵਰਡੋਜ਼ ਹੁੰਦਾ ਆ ਕਿ ਉਹਨਾਂ ਹੈਂਡਲ ਕਿੱਦਾਂ ਕਰਨਾ, ਉਹ ਐਕਚੁਅਲੀ ਜਿਹੜੇ ਲਾਈਵ ਆ ਉਹ ਸੇਵ ਕਰ ਸਕਦੇ ਆ। ਸੋ ਇਟਸ ਅ ਗੁੱਡ ਅਪਰੋਚ। US ਦੇ ਵਿੱਚ ਵੀ ਇੱਕ ਕਾਮਨ ਅਪਰੋਚ ਹੈਗਾ ਆ ਕਰਕੇ ਉੱਥੇ ਹੋਰ ਵੀ ਤੇਜ਼ੀ ਦੇ ਨਾਲ ਜਿਹੜਾ ਓਪੀਐਡ ਕ੍ਰਾਈਸਿਸ ਆ ਉਹਦਾ ਇਫੈਕਟ ਹੋ ਰਿਹਾ ਉੱਥੇ ਅਮਰੀਕਨ ਸੋਸਾਇਟੀ ਦੇ ਵਿੱਚ। ਪਰ ਵਾਟ ਡੂ ਯੂ ਥਿੰਕ ਕਿ ਇਹ ਜਿਹੜੀ ਟ੍ਰੇਨਿੰਗ ਹੈ ਉਹ ਬੱਚਿਆਂ ਨੂੰ ਦਿੱਤੀ ਜਾਣੀ ਕਿਉਂ ਜ਼ਰੂਰੀ ਹੈਗੀ ਹੈ?
So depend ਕਰਦਾ obviously age ਦਾ ਖਿਆਲ ਰੱਖਣਾ ਪੈਂਦਾ ਆ so obviously I don't expect ਕਿ ਜਿੱਦਾਂ ਬਹੁਤ ਛੋਟੇ ਨਿਆਣਿਆਂ ਨੂੰ ਇਹ ਟ੍ਰੇਨਿੰਗ ਮਿਲੂਗੀ ਇਹ ਜਿਹੜੀ ਟ੍ਰੇਨਿੰਗ ਆ ਇਹ ਜ਼ਿਆਦਾ ਹਾਈ ਸਕੂਲ ਦੇ ਵਿੱਚ later high school ਮੇਰੇ ਹਿਸਾਬ ਨਾਲ ਉਹ ਜ਼ਿਆਦਾ appropriate ਹੈਗੀ ਆ ਉਸ ਤੋਂ ਇਲਾਵਾ ਜਿੰਨਾ ਜੇ ਉਹ ਨਿਆਣੇ ਨੂੰ ਤੁਸੀਂ ਏਦਾਂ ਵੀ ਸੋਚੋ ਇਹ preventative measure ਵੀ ਹੈਗਾ ਜੇ ਨਿਆਣੇ ਨੂੰ ਪਤਾ ਲੱਗੂਗਾ ਉਸ ਡਰੱਗ ਦਾ ਇਫੈਕਟ ਕੀ ਆ ਉਹਨਾਂ ਦੇ ਬਾਡੀ ਤੇ ਕਿੱਦਾਂ ਇਫੈਕਟ ਹੁੰਦਾ ਉਹ ਕਿੱਦਾਂ ਛੇਤੀ ਤੋਂ ਛੇਤੀ ਉਹਨਾਂ ਦੀ ਮੌਤ ਵੀ ਹੋ ਸਕਦੀ ਆ ਉਹਦੇ ਨਾਲ ਨਿਆਣਾ ਆਪੀ ਹੀ preventative measures plan ਲੱਗ ਪੈਂਦਾ ਕਰਕੇ ਉਹ ਚਾਹੂਗਾ ਕਿ ਮੈਂ ਨਹੀਂ ਚਾਹੁੰਦਾ ਮੇਰੀ ਡੈਥ ਹੋਵੇ ਜਾਂ ਮੈਨੂੰ ਕੋਈ ਜ਼ਿਆਦਾ ਨੁਕਸਾਨ ਹੋਵੇ ਹੈਲਥ ਦੇ ਵਿੱਚ ਸੋ ਇਹ ਇੱਕ preventative tool ਵੀ ਹੈਗਾ ਕਿ ਨਿਆਣਿਆਂ ਨੂੰ ਰੋਕਦਾ ਆ ਕਿ ਇਸ ਰਸਤੇ ਵਿੱਚ ਉਹ ਨਾ ਪੈਣ ਤੁਹਾਨੂੰ ਲੱਗਦਾ ਹੈ ਕਿ ਅਜਿਹੀ ਸਿਮਿਲਰ ਟ੍ਰੇਨਿੰਗ ਜਿਹੜੀ ਹੈ ਬੱਚਿਆਂ ਤੇ ਅਧਿਆਪਕਾਂ ਦੇ ਨਾਲ ਪੇਰੈਂਟਸ ਨੂੰ ਵੀ ਦਿੱਤੀ ਜਾਣੀ ਚਾਹੀਦੀ ਹੈ ਉਹਨਾਂ ਨੂੰ ਵੀ ਇਸ ਸੰਬੰਧੀ ਐਜੂਕੇਟ ਕਰਨਾ ਜ਼ਰੂਰੀ ਹੈ Of course, ਪਰ ਉਹ ਸਕੂਲਾਂ ਦਾ ਰੋਲ ਨਹੀਂ ਹੁੰਦਾ ਕਿਉਂਕਿ ਸਕੂਲਾਂ ਦੇ ਜਿਹੜੇ ਉਹ ਨਿਆਣਿਆਂ ਨੂੰ ਹੀ ਟ੍ਰੇਨ ਕਰਦੇ ਆ ਸੋ ਇਹ ਜ਼ਿਆਦਾ ਰੋਲ ਹੋਗਾ ਨਾਨ ਪ੍ਰੋਫਿਟਸ ਦਾ ਜਿਹੜੇ ਸਾਡੇ ਗਵਰਨਮੈਂਟ ਏਜੰਸੀਜ਼ ਆ ਉਹਨਾਂ ਨੂੰ ਟ੍ਰੇਨਿੰਗ ਦੇਣ ਵਾਸਤੇ ਜਿਹੜਾ ਓਪੀਐਡ ਕ੍ਰਾਈਸਿਸ ਆ ਇਹ ਬਹੁਤ ਕੰਪਲੈਕਸ ਹੈ ਇਹਦੇ 'ਚ ਬਹੁਤ ਹੀ ਜ਼ਿਆਦਾ ਡਾਕੂਮੈਂਟਰੀਜ਼ ਬਣੀਆਂ ਇਹਨਾਂ ਦੇ ਵਿੱਚ ਫਾਰਮਾਸਿਊਟੀਕਲਸ ਦਾ ਵੀ ਬਹੁਤ ਵੱਡਾ ਹੱਥ ਸੀਗਾ ਜਿੱਥੇ ਤੱਕ ਇਹ ਕ੍ਰਾਈਸਿਸ ਪਹੁੰਚੀ ਹੈ ਤੇ ਪਹੁੰਚਣਾ ਨਹੀਂ ਚਾਹੀਦਾ ਸੀਗਾ ਸਾਨੂੰ ਮੈਨੂੰ ਲੱਗਦਾ ਐਜ਼ ਸਾਊਥ ਏਸ਼ੀਅਨ ਬੈਕਗ੍ਰਾਉਂਡ ਸਾਨੂੰ ਇਹਦਾ ਫੁੱਲ ਇਫੈਕਟ ਹਾਲੇ ਨਹੀਂ ਪਤਾ ਕਰਕੇ ਜਿਹੜੇ ਏਰੀਆਜ਼ ਜ਼ਿਆਦਾ ਅਫੈਕਟਡ ਆ ਉੱਥੇ ਜ਼ਿਆਦਾ ਸਾਡੀ ਕਮਿਊਨਿਟੀ ਨਹੀਂ ਰਹਿੰਦੀ ਪਰ ਜੇ ਤੁਸੀਂ ਉਹ ਕਮਿਊਨਿਟੀਜ਼ ਨੂੰ ਵਿਜ਼ਿਟ ਕਰੋ ਤੁਸੀਂ ਦੇਖੋਗੇ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਓਪੀਐਡ ਕ੍ਰਾਈਸਿਸ ਦਾ ਖਾਸ ਕਰਕੇ ਅਮਰੀਕਾ ਦੇ ਵਿੱਚ ਸੋ ਜਿਹੜੇ ਮਾਪੇ ਆ ਜਿਹੜੇ ਹੋਰ ਕਮਿਊਨਿਟੀ ਦੇ ਮੈਂਬਰਸ ਆ ਉਹ ਜਿੱਥੇ ਖਾਸ ਕਰਕੇ ਇਹ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਇਸ ਕ੍ਰਾਈਸਿਸ ਦਾ ਬਿਲਕੁਲ ਉਹਨਾਂ ਨੂੰ ਟ੍ਰੇਨਿੰਗ ਮਿਲਣੀ ਚਾਹੀਦੀ ਆ ਜੀ ਹਰਕਿਰਤ ਜੀ ਜਾਂਦੇ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ ਮੈਂ ਬਸ ਕਹਿਣਾ ਚਾਹੁੰਦਾ ਹਾਂ ਕਿ ਹਾਲੇ COVID isn't over so ਜਿਹੜੇ ਸਾਡੇ COVID ਦੇ ਮੈਜਰਸ ਆਪਾਂ ਜ਼ਰੂਰ ਫੋਲੋ ਕਰੀਏ and let's stay safe together. Thank you so much. ਸੋ ਇਨਫੋਕਸ ਵਿੱਚ ਫਿਲਹਾਲ ਸਮਾਂ ਹੋ ਗਿਆ ਇੱਕ ਛੋਟੀ ਜਿਹੀ ਬ੍ਰੇਕ ਦਾ ਬ੍ਰੇਕ ਤੋਂ ਬਾਅਦ ਸਾਡੀ ਇਹ ਖਾਸ ਪੇਸ਼ਕਸ਼ ਇਸੇ ਤਰ੍ਹਾਂ ਜਾਰੀ ਰਹੇਗੀ ਜਲਦ ਹਾਜ਼ਰ ਹੁੰਦੇ ਹਾਂ ਬ੍ਰੇਕ ਤੋਂ ਬਾਅਦ ਤੁਹਾਡੇ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ ਇਨਫੋਕਸ ਦੇ ਵਿੱਚ ਤੇ ਹੁਣ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ ਕੈਨੇਡਾ ਦੀ ਐਡਵਾਂਸ ਕੋਰੋਨਰੀ ਟ੍ਰੀਟਮੈਂਟ ਫਾਊਂਡੇਸ਼ਨ ਦੀ ਐਗਜ਼ੀਕਿਊਟਿਵ ਡਾਇਰੈਕਟਰ ਸੈਂਡਰਾ ਕਲਾਰਕ ਦੇ ਨਾਲ ਤੇ ਜਾਣਦੇ ਹਾਂ ਕਿ ਬੱਚਿਆਂ ਨੂੰ ਤੇ ਅਧਿਆਪਕਾਂ ਨੂੰ ਦਿੱਤੀ ਜਾਣ ਵਾਲੀ ਓਵਰਡੋਜ਼ ਕ੍ਰਾਈਸਿਸ ਸੰਬੰਧੀ ਜਿਹੜੀ ਟ੍ਰੇਨਿੰਗ ਹੈ ਉਹ ਕਿਸ ਤਰ੍ਹਾਂ ਉਹਨਾਂ ਨੂੰ ਮਦਦ ਕਰੇਗੀ ਤੇ ਕਿਸ ਤਰ੍ਹਾਂ ਓਵਰਡੋਜ਼ ਕ੍ਰਾਈਸਿਸ ਦੇ ਨਾਲ ਜਲਦ ਤੋਂ ਜਲਦ ਨਜਿੱਠਿਆ ਜਾ ਸਕੇਗਾ Hello, Miss Sandra. Thank you so much for joining PDC Punjabi. Hello, good morning. Thank you. Miss Sandra, as we know that the Advanced Coronary Treatment Foundation is offering the free training to high school students on how to respond to someone who is overdosing and overdosing on opioids. So my question is, how and from when this training will start? Well, the ACT Foundation already sets up the CPR and defibrillator training program in high schools throughout Ontario and across Canada. And we set it up in such a way that we train the high school teachers, the health and phys ed teachers, to train their students in how to respond to a cardiac arrest emergency, for example, with CPR training, and then also how to use an AED. What we're doing now is adding to the life-saving toolbox, if you will, of students by also providing them, offering offering to school boards to add on how to respond to a suspected opioid overdose to the CPR training that the students are already receiving. So this training will be given to the students in all the provinces of Canada at the same time, or it will be deployed to few provinces first and then will be expanded to other provinces? So the ACT Foundation, we're a charitable foundation, and we work with schools across the country to help them to set up the life-saving CPR program in schools. And we've already set it up in over 1,800 high schools, and about 4.8 million students have been trained by their teachers to date. So as we offer to enhance the CPR program with the new opioid overdose response training, we're going back to the 1,800 high
schools across the country and offering to them on a voluntary basis if they're interested in adding this new training to the CPR program. So we're going to start in the fall, and we will be going school board by school board across the country. Initially, we're focusing on Ontario and Quebec and Alberta and BC, but we will be offering to and then extending to the other schools. Anywhere we've set up the CPR and defibrillator training program already, we will offer those schools beginning in the fall if they would like to enhance the CPR training with this new opioid overdose response training. So have you received any feedback from those trained students so far about the training? We have received some excellent feedback from students from a pilot we ran in Ottawa high schools in 2019, actually. We set up a pilot involving 4 high schools. We trained 15 teachers to train their students, and the teachers trained over 180 students in how to respond to a suspected opioid overdose in addition to their CPR training. And the response was very positive among students. The majority of students reported that in their evaluations that they thought that learning how to respond to a suspected opioid overdose was important training and it should be part of their CPR training. The majority of students said that learning how to use naloxone nasal spray was something that they could learn easily, and they felt that after the training that they could use naloxone nasal spray if they had it available in a suspected opioid overdose situation. And the majority of students felt that more confident that they could help someone in such an emergency. The teachers felt the same way, very positive. They said the students, they want to learn how to respond in a situation like this. And the teachers thought, as part of the evaluation, thought it should be part of their CPR training. But is there a cap on training, like how many students and teachers will be trained each year? So what we do is the ACT Foundation, as a charitable foundation, we offer this training to schools. And typically these schools offer it in Ontario, it's grade 9, and it is a grade 9 phys ed and health teachers that teach the CPR program. In some other provinces, it's grade 10. It's very much a train the trainer model. We train the teachers in CPR and how to use an AED, and now this new training, and then they offer the training to the students. So it's really at the school level, the students in grade 9 with the CPR training, for example, the grade 9 phys ed teachers would offer it to their grade 9 students. All right, Ms. Clark, my last question to you is, the opioid crisis is very real and something has to be done to tackle this. How hopeful are you about this initiative? Is it really going to work? Well, the opioid crisis is it's a very complex problem. And there are many organizations who are involved in trying to address it. There are many strategies, there's many approaches. Adding the how to respond to a suspected opioid overdose to CPR training is but one approach. And at the ACT Foundation, we are looking at how, and we were approached by Health Canada, actually, invited to submit a proposal, and they're supporting our effort. So by training students as part of their CPR training in high school in a voluntary way in how to respond to a suspected opioid overdose, including the use of nasal naloxone, it's but one other step, it's but one addition to the life-saving toolbox of students. And we believe that it will empower students and it will give them further resources to help to respond to a suspected emergency. All right, Ms. Clark, before I let you go, any message you have for the viewers? I would say everyone should get trained in CPR, and as part of their training, look forward to learning how to respond to a suspected opioid overdose, because the crisis affects everybody, and everyone should. It's something that we can all help, and most importantly, learn CPR,
go out there, take a CPR course, learn how to be prepared to save a life. All right. Thank you so much for joining PDC Punjabi and sharing your information with us and with our viewers. We wish you good luck. Have a wonderful day. Thank you. ਸੋ ਇਹ ਸੀ ਸਾਡੀ ਅੱਜ ਦੀ ਖਾਸ ਪੇਸ਼ਕਸ਼। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਛੋਟੀ ਜਿਹੀ ਕੋਸ਼ਿਸ਼ ਪਸੰਦ ਆਈ ਹੋਵੇਗੀ। ਜੇਕਰ ਤੁਹਾਡਾ ਕੋਈ ਸਵਾਲ ਹੈ ਜਾਂ ਫਿਰ ਆਪਣਾ ਕੋਈ ਵਿਚਾਰ ਤੁਸੀਂ ਸਾਡੇ ਨਾਲ ਜਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ ਤੇ ਸਾਨੂੰ ਜ਼ਰੂਰ ਲਿਖ ਕੇ ਭੇਜੋ feedback@pdcnetwork.com ਤੇ। ਮਿਲਾਂਗੇ ਅਗਲੇ ਹਫਤੇ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ ਤੇ ਦੇਸ਼ ਦੁਨੀਆ ਦੀਆਂ ਖਬਰਾਂ ਲਈ ਬਣੇ ਰਹੋ PDC ਨਿਊਜ਼ ਦੇ ਨਾਲ।